ਸਤਿ ਸ਼੍ਰੀ ਅਕਾਲ ਦਰਸ਼ਕੋ। ਅੱਜ ਦਾ ਸਾਡੀ ਚਰਚਾ ਦਾ ਜਿਹੜਾ ਵਿਸ਼ਾ ਹੈ ਉਹ ਇਹ ਹੈ ਕਿ ਫੈਮਿਲੀ ਸਪੋਰਟ ਜਿਹੜੀ ਹੈਗੀ ਹੈ ਉਹ IVF ਟ੍ਰੀਟਮੈਂਟ 'ਚ ਹੈਲਪਫੁਲ ਹੈ ਜਾਂ ਨਹੀਂ ਹੈ, ਜਾਂ ਫੈਮਿਲੀ ਸਪੋਰਟ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ। ਫੈਮਿਲੀ ਸਪੋਰਟ ਜਿਹੜੀ IVF ਟ੍ਰੀਟਮੈਂਟ 'ਚ ਬਹੁਤ ਮੇਜਰ ਰੋਲ ਪਲੇ ਕਰਦੀ ਹੈ। ਇਸ ਦਾ ਰੀਜ਼ਨ ਇਹ ਹੈ ਕਿ ਕੁਝ ਲੋਕ IVF ਟ੍ਰੀਟਮੈਂਟ ਤੋਂ ਇਸ ਕਰਕੇ ਡਿਸਕਰੇਜ ਹੋ ਜਾਂਦੇ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਘਰ ਦੇ ਕੀ ਕਹਿਣਗੇ, ਜਾਂ ਅਸੀਂ ਕੀ ਆਪਣੀ ਫੈਮਿਲੀ ਵਿੱਚ ਡਿਸਕਲੋਜ਼ ਕਰੀਏ ਜਾਂ ਨਹੀਂ ਕਰੀਏ, ਜਾਂ ਸਾਡੇ ਪੇਰੈਂਟਸ ਆਣਗੇ ਤੇ ਤੁਸੀਂ ਉਹਨਾਂ ਨੂੰ ਇਹ ਨਾ ਦੱਸਿਓ, ਤੁਸੀਂ ਉਹਨਾਂ ਨੂੰ ਇਹ ਨਾ ਦੱਸਿਓ, ਔਰ ਉਹ ਇਸ ਚੀਜ਼ ਤੋਂ ਕਾਫੀ ਡਰੇ ਹੁੰਦੇ ਹਨ। ਫੈਮਿਲੀ ਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ IVF ਟ੍ਰੀਟਮੈਂਟ ਕੋਈ ਸ਼ੌਕੀਆ ਨਹੀਂ ਕਰਵਾਉਂਦਾ। ਇਹ ਇੱਕ ਮਜਬੂਰੀ ਹੈ ਜਿਹੜੀ ਪੇਸ਼ੈਂਟਸ ਨੂੰ ਜਿਹੜੀ ਸੰਤਾਨ ਸੁੱਖ ਦੀ ਪ੍ਰਾਪਤੀ ਲਈ ਕਰਨਾ ਜ਼ਰੂਰੀ ਹੈ, ਔਰ ਉਹ ਆਪ ਜਿਹੜੇ ਹੈਗੇ ਆ ਉਹ ਇਸ ਚੀਜ਼ ਤੋਂ ਸਫਰ ਕਰ ਰਹੇ ਹੈ, ਔਰ ਉਹ ਇਸ ਚੀਜ਼ ਨੂੰ ਲੈ ਕੇ ਡਿਪਰੈਸਡ ਹਨ। ਉਹ ਕਿਸੇ ਵੀ ਕੰਮ ਵਿੱਚ ਫੋਕਸ ਨਹੀਂ ਕਰ ਪਾ ਰਹੇ ਕਿਉਂਕਿ ਉਹਨਾਂ ਦੇ ਘਰ 'ਚ ਬੇਬੀ ਨਹੀਂ ਹੈ। ਔਰ ਫੈਮਿਲੀ ਕਿਸ ਤਰ੍ਹਾਂ ਦੀ ਚੀਜ਼ ਹੁੰਦੀ ਹੈ ਜਿਸ ਨੂੰ ਅਸੀਂ ਜਦੋਂ ਸਾਨੂੰ ਕੋਈ ਪ੍ਰੋਬਲਮ ਹੋਵੇ, ਘਰ ਤੋਂ ਬਾਹਰ ਸਾਨੂੰ ਕੋਈ ਪ੍ਰੋਬਲਮ ਹੋਵੇ, ਤੇ ਅਸੀਂ ਆਪਣੇ ਦਿਲ ਵਿੱਚ ਇਹੀ ਸੋਚਦੇ ਹਾਂ ਕਿ ਚੱਲ ਕੋਈ ਗੱਲ ਨਹੀਂ, ਘਰ ਜਾਵਾਂਗੇ ਸਾਰਾ ਕੁਝ ਠੀਕ ਹੋ ਜਾਏਗਾ। ਆਸ-ਪਾਸ ਦੇ ਲੋਕ ਥੋੜਾ ਸਮਝਾਉਂਦੇ ਔਰ ਕੋਈ ਵੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਪਰ ਜੇ ਫੈਮਿਲੀ ਵਿੱਚ ਹੀ ਅਸੀਂ ਕੋਈ ਚੀਜ਼ ਸ਼ੇਅਰ ਨਾ ਕਰ ਸਕੀਏ ਜਾਂ ਦੱਸ ਨਾ ਸਕੀਏ, ਆਪਣੀ ਕੋਈ ਮਜਬੂਰੀ ਸ਼ੇਅਰ ਨਾ ਕਰ ਸਕੀਏ, ਤਾਂ ਫਿਰ ਕਾਫੀ ਮੁਸ਼ਕਿਲ ਹੈ ਇਸ ਤਰ੍ਹਾਂ ਦੀ ਟ੍ਰੀਟਮੈਂਟ ਨੂੰ ਕਰਵਾਉਣਾ। ਸੋ ਡਾਕਟਰ ਜਿਹੜਾ ਹੈਗਾ ਉਹਦੀ ਕਾਉਂਸਲਿੰਗ ਇੰਪੋਰਟੈਂਟ ਹੈ। ਡਾਕਟਰ ਜਾਂ ਕਾਉਂਸਲਰ ਦੀ ਕਾਉਂਸਲਿੰਗ ਕਾਫੀ ਇੰਪੋਰਟੈਂਟ ਹੈ, ਜਿਹਦੇ ਵਿੱਚ ਪੇਸ਼ੈਂਟਸ ਨੂੰ ਆਪਣੇ ਕੇਸਿਸ ਦੇ ਬਾਰੇ ਕਾਫੀ ਸਮਝਣਾ ਜ਼ਰੂਰੀ ਹੈ, ਔਰ ਉਹਨਾਂ ਨੂੰ ਆਪਣੇ ਪ੍ਰੋਗਨੋਸਿਸ ਬਾਰੇ, ਖਰਚੇ ਬਾਰੇ, ਹਰ ਚੀਜ਼ ਬਾਰੇ ਸਮਝਣਾ ਜ਼ਰੂਰੀ ਹੈ। ਪਰ ਡਾਕਟਰ ਜਿਹੜਾ ਉਹ ਨਾਲ ਨਹੀਂ ਜਾ ਸਕਦਾ, ਔਰ ਪੇਸ਼ੈਂਟ ਘਰ ਜਾ ਕੇ ਕਈ ਵਾਰੀ ਲੋਕੀ ਉਹਨਾਂ ਨੂੰ ਜਿਹੜਾ ਹੈਗਾ ਡੀਮੋਰਲਾਈਜ਼ ਕਰ ਦਿੰਦੇ ਹੈ ਕਿ ਉਹ ਫਲਾਣੇ ਦੇ ਇੱਦਾਂ ਹੋ ਗਿਆ ਸੀ, ਉੱਦਾਂ ਹੋ ਗਿਆ ਸੀ। ਪੇਸ਼ੈਂਟ ਨੂੰ ਹਮੇਸ਼ਾ ਪੋਜ਼ਿਟਿਵਿਟੀ 'ਚ ਰੱਖਣਾ, ਉਹਨੂੰ ਹਮੇਸ਼ਾ ਸਮਝਾਉਂਦੇ ਰਹਿਣਾ, ਔਰ ਉਹਨੂੰ ਟ੍ਰੀਟਮੈਂਟ ਦੇ ਬਾਰੇ ਚੰਗੀ ਗੱਲ ਕਰਨਾ, ਇਸ ਚੀਜ਼ ਨਾਲ ਰਿਜ਼ਲਟ 'ਤੇ ਕਾਫੀ ਪੋਜ਼ਿਟਿਵ ਇਫੈਕਟ ਵੀ ਆਉਂਦਾ ਹੈ। ਸੋ ਫੈਮਿਲੀ ਮੈਂਬਰਸ ਜਿਹੜੇ ਹੈਗੇ ਆ ਉਹ ਪੇਸ਼ੈਂਟ ਨੂੰ ਜੇ ਸਮਝਾ ਕੇ ਰੱਖਣ, ਕਾਉਂਸਲ ਕਰਕੇ ਰੱਖਣ, ਤਾਂ ਟ੍ਰੀਟਮੈਂਟ 'ਤੇ ਕਾਫੀ ਵਧੀਆ ਇਫੈਕਟ ਆ ਸਕਦਾ ਹੈ, ਔਰ ਇਹਦੇ ਨਾਲ ਪੇਸ਼ੈਂਟ ਜਿਹੜਾ ਬਹੁਤ ਖੁਸ਼ੀ ਨਾਲ ਟ੍ਰੀਟਮੈਂਟ ਕਰਾਉਂਦਾ ਹੈ, ਔਰ ਬਹੁਤ ਪੋਜ਼ਿਟਿਵਿਟੀ ਜਿਹੜੀ ਹੈਗੀ ਆ ਉਹ ਸਾਨੂੰ ਪੇਸ਼ੈਂਟਸ ਵਿੱਚ ਨਜ਼ਰ ਆਉਂਦੀ ਹੈ। ਕੁਝ ਪੇਸ਼ੈਂਟ ਘਰੋਂ ਚੋਰੀ ਆ ਕੇ ਤੇ IVF ਟ੍ਰੀਟਮੈਂਟ ਕਰਵਾਉਂਦੇ ਆ, ਔਰ ਜਦੋਂ ਪ੍ਰੈਗਨੈਂਸੀ ਹੋ ਜਾਂਦੀ ਹੈ ਉਹ ਚਾਹੁੰਦੇ ਕਿ ਸਾਡੇ ਫੈਮਿਲੀ ਮੈਂਬਰਸ ਨੂੰ ਬਿਲਕੁਲ ਨਾ ਦੱਸਿਓ। ਇਹ ਸਾਰੀਆਂ ਚੀਜ਼ਾਂ ਟੂ ਸਮ ਐਕਸਟੈਂਟ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੇ ਦੌਰ ਵਿੱਚ ਸਹੀ ਨਹੀਂ ਹਨ, ਕਿਉਂਕਿ ਅੱਜ ਕੱਲ੍ਹ ਇੰਨਾ ਇੰਟਰਨੈਟ ਦਾ ਜ਼ਮਾਨਾ ਹੈ, ਸਾਰੇ ਪੇਸ਼ੈਂਟਸ ਨੂੰ ਸਾਰਾ ਕੁਝ ਪਤਾ ਹੁੰਦਾ ਹੈ। IVF ਸੈਂਟਰ ਵੀ ਬਹੁਤ ਐਡਵਾਂਸ ਹੋ ਚੁੱਕੇ ਹੈ। ਇਹਦੇ ਵਿੱਚ ਕੋਈ ਹੁਣ ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਰਹਿ ਗਿਆ ਕਿ ਜੀ ਜਿੱਦਾਂ ਪੇਸ਼ੈਂਟਸ ਪੁੱਛਦੇ ਹਨ ਕਿ ਜੀ ਉਹ ਲੋਕੀ ਇੱਦਾਂ ਸੋਚਣਗੇ ਕਿ ਦੂਸਰੇ ਦਾ ਐਂਬਰੀਓ ਤਾਂ ਨਹੀਂ ਪਾ ਦਿੱਤਾ, ਜਾਂ ਇਹ ਕੀ ਇਹਨਾਂ ਦਾ ਆਪ ਦਾ ਬੱਚਾ ਹੈ ਜਾਂ ਨਹੀਂ ਹੈ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਉਹਨਾਂ ਤੋਂ ਡਿਸਕਰੇਜ ਹੋਣਾ ਚਾਹੀਦਾ ਹੈ। ਜਨਰਲ ਪਬਲਿਕ ਵਿੱਚ ਡਿਸਕਸ਼ਨ ਇੱਦਾਂ ਦੀਆਂ ਚੀਜ਼ਾਂ ਬਾਰੇ ਆਪ ਵੀ ਪੇਸ਼ੈਂਟ ਨੂੰ ਨਹੀਂ ਕਰਨੀ ਚਾਹੀਦੀ, ਤੇ ਫੈਮਿਲੀ ਮੈਂਬਰਸ ਨੂੰ ਵੀ ਚਾਹੀਦਾ ਕਿ ਉਹ ਆਪਣੇ ਜਿਹੜਾ ਹੈਗਾ ਪੇਸ਼ੈਂਟ ਨੂੰ ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖਣ। ਸੋ IVF ਟ੍ਰੀਟਮੈਂਟ ਵਿੱਚ ਫੈਮਿਲੀ ਜਿਹੜੀ ਹੈਗੀ ਹੈ, ਜੇ ਤੁਹਾਨੂੰ ਸਪੋਰਟਿਵ ਨਹੀਂ ਹੈ ਤਾਂ ਤੁਸੀਂ ਆਪਣੇ ਫੈਮਿਲੀ ਮੈਂਬਰਸ ਨੂੰ ਇਹ ਵੀਡੀਓ ਦਿਖਾ ਕੇ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰ ਸਕਦੇ ਹੋ ਕਿ ਉਹ ਇਸ ਚੀਜ਼ ਨੂੰ ਲੈ ਕੇ ਹੋਰ ਥੋੜ੍ਹੇ ਸੀਰੀਅਸ ਹੋ ਜਾਣ ਤੇ ਤੁਹਾਨੂੰ ਇਸ ਪ੍ਰੋਬਲਮ 'ਚੋਂ ਸਕਸੈਸਫੁਲ ਨਿਕਲਣ 'ਚ ਹੈਲਪ ਕਰ ਸਕਣ। ਤੁਹਾਡਾ ਬਹੁਤ ਧੰਨਵਾਦ।